ਯਾਰ ਕੀ ਹਾਲ ਚਾਲ ਹੈ ਮੈਂ ਹਾਂ ਤੁਹਾਡਾ ਆਪਣਾ ਜੀਤ ਮੋਡੀਫਾਈਡ ਕਲੱਬ ਤੋਂ ਤੇ ਯਾਰ ਅੱਜ ਜੋ ਵੀਡੀਓ ਲੈ ਕੇ ਆਇਆ ਬਹੁਤ ਮਜ਼ੇਦਾਰ ਆ ਤੇ ਤੁਸੀਂ ਵੇਖ ਸਕਦੇ ਹੋ ਜ਼ੈਨ ਹੈ ਤੇ ਭਰਾ ਮੇਰੇ ਦੀ ਗੱਡੀ ਹੈਗੀ ਹੈ ਤੇ ਯਾਰ ਉਸ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਇੰਸਟਾਗ੍ਰam ਆਈਡੀ ਨੂੰ ਜਾ ਕੇ ਸਾਡੀ ਗੱਲ ਫੋਲੋ modified_club2020 ਕਿਉਂਕਿ ਗੱਡੀ ਦੀ ਪਿਕਸ ਤੇ ਜਿਹੜੀ ਗੱਡੀ ਦਾ ਪੰਜਾਬੀ ਵਰਜ਼ਨ ਯਾਨੀ ਕਿ ਗੱਡੀ ਚ ਮਿਊਜ਼ਿਕ ਸਿਸਟਮ ਵੀ ਬਹੁਤ ਜ਼ਿਆਦਾ ਬੰਮ ਲੱਗਾ ਤੇ ਉਹ ਜਿਹੜਾ ਤੁਸੀਂ ਸੁਣਨਾ ਹੈ ਪੰਜਾਬੀ ਵਰਜ਼ਨ ਚ ਤੇ ਤੁਹਾਨੂੰ ਇੰਸਟਾਗ੍ਰam ਤੇ ਜਾ ਕੇ ਸੁਣਨਾ ਪਏਗਾ modified_club2020 ਦੇ ਤੇ ਹੁਣ मेन जो टॉपिक तुहानू दसीए तो जिदा कि तुहानू सारे पता है जी अपनी मारुति 800 होंदी सी ते ज़ैन इहदे विच जिहड़े अलॉय व्हील होंदे सीगे 13 इंची तक के विदाउट हब फिट हो जांदे सी मतलब विदाउट स्पेसर फिट हो जांदे सीगे ते इहदे गड्डी दे विच पे है 15 इंचीज ते इह किद्दां फिट होया ते ए टू जेड इच डिटेल वेखण नू तुहानू मतलब सुनण नू ते आपां समझावांगे ए टू जेड मिलण वाली है ते वीडियो एंड तक जरूर वेखियो ते लाइक शेयर पूरी करो। एक चीज होर तुहानू इन्ना बोल दिया जो म्यूजिक सिस्टम जिदा कि तुहानू मैं दस्सिया गया इहदी प्राइसिंग ते सुनाना आपां बिल्कुल एंड च ही है ते एंड च आके तक मतलब पूरी वीडियो तुसीं वेखनी है ते भरा मेरे दी गड्डी है ते वीरे गड्डी किहड़ा मॉडल है ये भाजी 2004 2004 मॉडल है ते भाई एक चीज पूछना चाहवांगे गड्डी फुल पेंटेड है फुल पेंटेड है ते मजेदार तैयार की है भरा मेरे ने ते गड्डी उत्ते कॉस्ट भी आप बार बार हर चीज़ एक टू जेड पूछांगे तो सब तो पहले आप फ्रंट साइड से लुक तो गल चालू करांगे तो वीर लोकल जलंधरों जलंधरों तो भरा मैंने ना गड्डी एक नंबर रखी तुम फ्रंट तो वेख सकते हो बिल्कुल सिंपल सोवर एक वधिया तरीके डीसेंट लुक दी गई है तो जो मेन यदि गड्डी की लुक बार अट्रैक्टिव कर रही है वह ये अलॉय व्हील तो अलॉय व्हील तुम वेख सकते हो तो अलॉय व्हील जिदा कि तुम दसाया गया कि 15 इंचज अलॉय व्हील ज़ैन ते मारुति 800 ਲਈ ਕਿੱਦਾਂ ਫਿੱਟ ਹੋ ਸਕਦੇ ਆ ਤੇ ਇਹ ਜਿਹੜੇ ਅਲੋਏ ਵੀਲ ਨੇ ਵਿਦਆਊਟ ਸਪੇਸਰ ਫਿੱਟ ਹੋਏ ਨੇ ਤੇ ਦੇਖ ਸਕਦੇ ਹੋ ਤੁਸੀਂ ਯਾਰ ਇਹਦੇ ਵਿੱਚ ਕੋਈ ਸਪੇਸਰ ਨਹੀਂ ਹੈਗਾ ਕੋਈ ਇੱਕ ਮਤਲਬ ਨਾ ਡਾਇਰੈਕਟ ਹੀ ਫਿੱਟ ਹੋਏ ਨੇ ਤੇ ਮਜ਼ੇਦਾਰ ਚੀਜ਼ ਲੱਗੀ ਕਿ ਇਹਦੇ ਵਿੱਚ ਨਾ ਹਬਿੰਗ ਤੇ ਹਲਕਾ ਹਲਕਾ ਸਟੀਅਰਿੰਗ ਸਟੂਰਿੰਗ ਕੰਬਨ ਦੀ ਕੋਈ ਕੰਪਲੇਂਟ ਐਵੇਂ ਨਹੀਂ ਆਉਂਦੀ ਤੇ ਟਾਇਰ ਦਾ ਸਾਈਜ਼ ਇਹਦੇ ਵਿੱਚ ਰੱਖਿਆ ਗਿਆ 195/45R15 ਤੇ ਇਹ ਟਾਇਰ ਦਾ ਸਾਈਜ਼ ਹੈ ਤੇ ਜਿਹੜਾ टायर रखा गया फुल लो प्रोफाइल के बिच रखा तो देख सकते हो यार मजेदार लुक है तो इस भाई को बाकी आप पूछते भाई अच्छे गड्डी को चलाने में कोई दिक्कत नहीं नहीं भाई कोई दिक्कत गड्डी थोड़ी लिफ्ट करानी पई हाँ जी थोड़ी चुकानी पई थोड़ी फ्रंट तो भी बैक तो भी फ्रंट तो भी बैक तो भी आप गल करिए 3-4 इंच गड्डी लिफ्ट करानी पै सकती हैगी है तुम क्योंकि 15 इंचज का अलॉय पै रहा कंपनी 12 दें है ना 3 इंच आप अलॉय व्हील भी अपडेट किया टायर की जो प्रोफाइल रखी है एक नंबर प्रोफाइल हैगी भाई इस कोई खड्डे खुड्डे तो नहीं महसूस नहीं नहीं फिर भी माड़ा मोटा देखना पैंता भाई खड्डे हाँ जी तो यह तुहाडे लई इनफॉर्मेशन मेन चीज तुहानू इहदे विच इही दसनी सी कि जिहड़ा अलॉय व्हील है तुहाडे सामने इक ते अपग्रेडेड है मतलब कहिंदा मैं नवें डिजाइन दे विच ते उस तो बाद जिहड़ा विदाउट स्पेसर फिट होया वो सब तो मेन चीज़ है ते उस तो बाद तुहानू बैक साइड ते भी दिखा दिंदा कि जिहड़ी गड्डी लिफ्ट कराई गई है तुसीं वेख सकदे हो किन्ने इंचज दा इहदे विच गैप है आराम ना मेरी 4 फिंगर्स उस तो बाद 2 फिंगर्स और जा सकती है तो ये 6-7 इंच का पिछे गैप आया तो गड्डी नूं ना टोटल मैं कहांगा पेंट है तुसीं वेख सकदे हो गड्डी फुल नीट एंड क्लीन तो हुण इहदे विच दिखांदे तुहानूं सिस्टम ते डिगी खोलदे आ सिस्टम तुहानूं दिखांदे इहदे विच की लगा तो गाइज आप सिस्टम वालू चलते हैं तो 2 लगे इहदे विच इनफिनिटी सीरीज तो 2 लगियां अपने सोनी तो अल्पाइन दे भाई 2 बूफर है तो गाइज यार जेडे अल्पाइन के 2 बूफर ने ए रिंग आता भाई ने रिंग ता नहीं लगवाया क्योंकि डिग्गी बंद कर दिया तो उधर टच हों है ना भाई बिल्कुल भाई इस करके भाई ने रिंग नहीं लगाया बूफर जेडे ने अल्पाइन के ने तुम वापस रिपीट कर रहा है सिंगल कोयल अल्पाइन है ना तो भाई इन्होंने रन करने लिए आप एम्पलीफायर किन्ने यूज किए एम्पलीफायर एक मोनो किया सिर्फ बूफर वास्ते 2 ठीक है 4 स्पीकर 4 चैनल 4 चैनल वास्ते तो इतनी नहीं गल खत्म होंगी कि आप 4 ही लगाए ने भाई ने फ्रंट बारियां तो मतलब फ्रंट गेट आप खोलते हैं तो वो उत्ते भी भाई ने अपडेट किए हैं तो वह भी तुम दिखाने वे भाई ने कंपोनेंट प्लेस किए ने कॉन्कॉर्डियो देख सकते हो तुम तो वह ट्विटर इधर प्लेस किया तो भाई यार आप वेखते पे हाँ टोटल हो गया स्पीकर अपनी गड्डी के हैड यूनिट तुम वेख सकते हो सोनी की हैगी है तो हूँ भाई ना आप गल करते हैं मेन चीज भाई ये सारे स्पीकर 4 चैनल से रन हो रहे हैं कॉम्पोनेंट तो लैके पिछले स्पीकर का हाँ जी भाई तो उस तो बाद मोनो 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 तो 2 बूफर हाँ जी दैट्स इट तो गड्डी डैम्पिंग कराई है विदाउट डैम्पर विदाउट डैम्पर विदाउट डैम्पर तो यार अंदर इंटीरियर वालों चलते हैं इंटीरियर भी गड्डी का बहुत सोहना तैयार किया है भाई ने पता ना गड्डी फुल साफ सुथरी मैटिंग तो लैके सीट कवर सब कुछ एक नंबर पाए ने तो मैं गगन मैनू बोलूंगा एक बार आएगा ना मेरे दिखाऊंगा तुम्हें एक एक चीज तुम वेख सकते हो भाई तो सब तो पहले देख सकते हो मैटिंग की हुई है
ਤੇ ਇੱਕ ਬੈਸਟ ਕੁਆਲਿਟੀ ਦੀ ਮੈਟਿੰਗ ਕੀਤੀ ਹੋਈ ਹੈ ਭਾਈ ਨੇ। ਉਸ ਤੋਂ ਬਾਅਦ ਭਾਈ ਨੇ ਮੈਟ ਰੱਖੇ ਨੇ। ਉਸ ਤੋਂ ਬਾਅਦ ਸੀਟ ਕਵਰ ਦੀ ਗੱਲ ਆਉਂਦੀ ਹੈ। ਸੀਟ ਕਵਰ ਮੈਂ ਤੁਹਾਨੂੰ ਦਿਖਾਉਂਦਾ, ਠੀਕ ਹੈ, ਤੁਸੀਂ ਵੇਖ ਸਕਦੇ ਹੋ ਫੁੱਲ ਬਲੈਕ ਕਲਰ ਦੇ ਸੀਟ ਕਵਰਸ ਨੇ ਤੇ ਗੱਡੀ ਦੀ ਜੋ ਲੁੱਕ ਹੈ ਨਾ ਇੱਕ ਨੰਬਰ ਆ ਰਹੀ ਹੈ। ਤੇ ਹੁਣ ਆਉਂਦਾ ਤੁਹਾਨੂੰ ਪੰਜਾਬੀ ਵਰਜ਼ਨ ਇਹਦਾ ਸੁਣਾਈਏ, ਸੋਰੀ ਪੰਜਾਬੀ ਵਰਜ਼ਨ ਤੁਹਾਨੂੰ ਇੰਸਟਾਗ੍ਰਾਮ 'ਤੇ ਜਾ ਕੇ ਤੁਸੀਂ ਸੁਣ ਸਕਦੇ ਹੈਗੇ ਹੋ। ਜਿਹੜਾ ਸਾਡਾ ਇੱਥੇ ਸੁਣਨਾ NCS ਦਾ ਮਿਊਜ਼ਿਕ ਤੁਸੀਂ ਇੰਜੋਏ ਕਰਿਓ ਪਹਿਲੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਰੇਟ ਮਤਲਬ A to Z ਭਾਈ ਕੋਲੋਂ ਪ੍ਰਾਈਜ਼ਿੰਗ ਕੀ ਸਾਊਂਡ 'ਤੇ ਲੱਗੀ ਅਤੇ ਕੀ ਅਲੋਏਬਲ ਟਾਇਰ 'ਤੇ ਲੱਗਿਆ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਦੱਸਦੇ ਹਾਂ ਸਾਰਾ A to Z। ਤੁਸੀਂ ਸੁਣ ਚੁੱਕੇ ਤਾਂ ਪੰਜਾਬੀ ਵਰਜ਼ਨ, ਜਿੱਦਾਂ ਤੁਹਾਨੂੰ ਸਾਨੂੰ ਪਤਾ ਹੈ ਪੰਜਾਬੀ ਵਰਜ਼ਨ ਸਾਡਾ ਇੰਸਟਾਗ੍ਰਾਮ 'ਤੇ ਜਾ ਕੇ ਸੁਣਨ ਨੂੰ ਮਿਲੇਗਾ, modified_club2020। ਅਤੇ ਭਰਾ ਮੇਰੇ ਨਾਲ ਹਨ ਭਰਾ, ਇੱਕ ਇੱਕ ਚੀਜ਼ ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ ਕਿ ਕਿੰਨੇ ਪੈਸੇ ਕਿਹੜੀ ਜਗ੍ਹਾ 'ਤੇ ਕਿੰਨੇ ਖਰਚ ਹੋਏ ਨੇ। ਅਤੇ ਭਾਅ ਜੀ ਹੁਣ ਸਭ ਤੋਂ ਪਹਿਲਾਂ ਅਲੋਏ ਵੀਲ ਟਾਇਰ 'ਤੇ ਗੱਲ ਕਰੀਏ। ਅਤੇ ਕਿੰਨੇ ਕੁ ਪੈਸੇ ਆਪਣੇ ਇਹਦੇ ਉੱਤੇ ਖਰਚ ਹੋਏ ਨੇ? ਅਲੋਏ ਵੀਲ 'ਤੇ 38,000 to 40,000 ਦੇ ਵਿੱਚ ਵਿੱਚ ਮੇਰਾ ਲੱਗਾ ਸੀਗਾ। ਅਤੇ ਵਿੱਚ ਮੈਂ ਪੁਰਾਣਾ ਵੀ ਘਟਾਇਆ ਸੀਗਾ, ਪਹਿਲਾਂ ਵੀ ਅਲੋਏ ਟਾਇਰ ਲੱਗੇ ਸੀ ਇਹਨੂੰ 13 ਇੰਚੀ, ਅਤੇ ਉਹ ਦੇ ਕੇ ਫਿਰ ਮੈਂ ਆਹ ਪਵਾਏ ਸੀਗੇ ਆਪਣੇ। ਅਤੇ ਗਾਈਜ਼ ਆਪਾਂ ਗੱਲ ਕਰੀਏ ਭਾਈ ਨੇ ਜਿੱਦਾਂ ਕਿ ਦੱਸਿਆ 38,000 to 40,000 ਲੱਗਾ, ਕਿਉਂਕਿ ਇੰਨੇ ਪੈਸੇ ਕਿੱਦਾਂ ਲੱਗ ਗਏ? ਇੰਨੇ ਪੈਸੇ ਇਸ ਕਰਕੇ ਕਿਉਂਕਿ ਲੈਂਡਸੇਡ ਦਾ ਟਾਇਰ ਹੈ, ਟਾਇਰ ਵੀ ਬ੍ਰਾਂਡਡ ਹੈ ਅਤੇ ਜਿਹੜਾ ਅਲੋਏ ਆ ਉਹ ਵੀ ਬਹੁਤ ਅੱਛਾ ਹੈ, ਅਤੇ ਇਸ ਕਰਕੇ ਇਹ ਕੋਸਟ ਚਲੀ ਗਈ ਹੈ ਭਾਈ ਦੀ 38,000 to 40,000 ਦੇ ਅਰਾਊਂਡ। ਭਾਈ ਨੇ ਦਿੱਤਾ ਹੈਗਾ ਉਹ ਭਾਈ ਨੂੰ ਅਰਾਊਂਡ ਯਾਦ ਨੇ ਕਿੰਨੇ ਲੱਗਿਆ। ਇਹ ਟੋਟਲ ਕੋਸਟ ਤੁਹਾਨੂੰ ਆਪਾਂ ਦੱਸੀ ਹੈ 38,000 to 40,000। ਹਾਲੇ ਪੁਰਾਣਾ ਸਮਾਨ ਲੈਸ ਹੋਣ ਤੋਂ ਬਾਅਦ ਰੇਟ ਘੱਟ ਗਿਆ ਸੀ ਅਤੇ ਉਹ ਭਾਈ ਨੂੰ ਯਾਦ ਨਹੀਂ ਹੁਣ, ਹੈ ਨਾ? ਬਿਲਕੁਲ। ਅਤੇ ਉਸ ਤੋਂ ਬਾਅਦ ਹੁਣ ਗੱਲ ਆਉਂਦੀ ਹੈ ਜਿਹੜਾ ਆਪਣਾ ਸਾਊਂਡ ਸਿਸਟਮ ਅਤੇ ਗੱਡੀ ਦਾ ਇੰਟੀਰੀਅਰ ਵਿੱਚ ਮੈਟਿੰਗ ਹੋ ਰੱਖੀ ਹੈ ਅਤੇ ਸੀਟ ਕਵਰ ਬਹੁਤ ਅੱਛੇ ਪਾਏ ਨੇ ਭਾਈ ਨੇ ਅਤੇ ਉਹ ਪੌਦੇ ਹੈਗੇ ਭਾਈ। ਸਭ ਤੋਂ ਪਹਿਲਾਂ ਸਾਊਂਡ ਦੇ ਉੱਪਰ ਗੱਲ ਕਰੀਏ, ਕਿੰਨੇ ਪੈਸੇ ਲੱਗੇ ਆਪਣੇ ਸਾਊਂਡ 'ਤੇ? ਭਾਅ ਜੀ ਮੇਰਾ ਲੱਗ ਗਿਆ ਆ 30,000। 30,000? ਹਾਂਜੀ, ਠੀਕ ਹੈ। ਅਤੇ 30,000 ਦੇ ਵਿੱਚ ਕੋਈ ਆਪਣੇ ਕੋਲ ਪੁਰਾਣਾ ਸਮਾਨ ਵੀ ਸੀਗਾ? ਹਾਂਜੀ, ਪਹਿਲਾਂ 2 Sony ਦੇ ਲੱਗੇ ਸੀਗੇ ਸਪੀਕਰ, ਤੇ 1 Alpine ਦਾ ਬੂਫਰ ਪਹਿਲਾਂ ਲੱਗਾ ਸੀਗਾ। ਹਾਂਜੀ, ਤੇ ਆਪਾਂ ਉਹਨੂੰ ਹੀ ਅਪਗ੍ਰੇਡ ਕਰਾਇਆ, ਮਤਲਬ ਉਹਦੇ ਵਿੱਚ ਸਮਾਨ ਥੋੜਾ ਐਕਸਟਰਾ ਕਰਕੇ ਸੈਟਅਪ ਬਣਾਇਆ ਪੂਰਾ, ਹੈ ਨਾ? ਬਿਲਕੁਲ। ਤੇ ਉਹਦੇ ਵਿੱਚ ਭਾਈ ਦਾ 30,000 ਰੁਪਏ ਲੱਗਿਆ ਅਤੇ ਭਾਈ ਨੇ ਉਸ ਤੋਂ ਪਹਿਲਾਂ 1 ਬੂਫਰ ਅਤੇ 2 ਸਪੀਕਰ ਲਗਾ ਰੱਖੇ ਸੀਗੇ ਅਤੇ 30,000 ਰੁਪਏ 'ਚ ਉਹ ਆ। ਅਤੇ ਭਾਈ ਉਸ ਤੋਂ ਇਲਾਵਾ ਸੀਟ ਕਵਰ ਆਪਾਂ ਮੈਟਿੰਗ ਦੀ ਗੱਲ ਕਰੀਏ ਅਤੇ ਅੰਦਰ ਉਹ 'ਚ ਕਿੰਨਾ ਕੋਸਟ ਆ ਗਿਆ? ਉਹਦੇ 'ਤੇ ਵੀ ਕੋਸਟ ਤੁਸੀਂ 5,000 ਉਹਦੇ ਤੇ ਆ ਗਿਆ ਸੀਗਾ ਮੇਰਾ। 5,000 ਆ ਗਿਆ, ਵਧੀਆ ਵਾਲੀ ਮੈਟਿੰਗ ਆ ਅੰਦਰ ਤੇ ਸੀਟ ਕਵਰ ਵੀ ਵਧੀਆ ਵਾਲੇ ਆ। ਮਤਲਬ ਟੋਟਲ ਗੱਡੀ ਤੇ 1,00,000 ਰੁਪਏ ਲੱਗਿਆ? ਹਾਂਜੀ ਬਿਲਕੁਲ ਭਾਜੀ, ਰੰਗ ਰੁੰਗ ਵਿੱਚ ਪਾ ਕੇ 1,00,000 ਰੁਪਏ ਲੱਗ ਗਿਆ। 1,00,000 ਰੁਪਏ ਲੱਗ ਗਿਆ ਇਹ 1,00,000 ਰੁਪਏ 'ਚ ਗੱਡੀ ਤਿਆਰ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਡੀਸੈਂਟ ਹੈ, ਕਿੰਨੀ ਸੋਹਣੀ ਮਜ਼ੇਦਾਰ ਤਰੀਕੇ ਦੀ ਗੱਡੀ ਤਿਆਰ ਹੋਈ ਹੈ। ਬਾਕੀ ਗੱਡੀ ਦੇ ਚੱਲਦੇ ਹੋਏ ਸ਼ੂਟ ਵੀ ਤੁਸੀਂ ਇੰਜੋਏ ਕਰਿਓ, ਦੇਖਿਓ। ਅਤੇ ਪੰਜਾਬੀ ਵਰਜ਼ਨ ਦੁਬਾਰਾ ਰਿਪੀਟ ਕਰ ਰਿਹਾ, ਸਾਡਾ ਇੰਸਟਾਗ੍ਰਾਮ ID 'ਤੇ ਮਿਲੇਗਾ modified_club2020 'ਤੇ। ਬਾਕੀ ਗੱਡੀ ਨੂੰ ਲਾਈਕ ਕਰਨਾ ਹੈ ਤੁਸੀਂ, ਮੈਂ ਮੇਨ ਚੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀਡੀਓ ਨੂੰ ਦਬਾ ਕੇ ਕਰਨਾ ਅਤੇ ਚੈਨਲ ਨੂੰ ਲਾਈਕ ਕਰਨਾ ਨਾ ਭੁੱਲਿਓ। ਰੈੱਡ ਕਲਰ ਦਾ ਆਈਕਨ ਹੈਗਾ, ਨਾਲ ਹੀ ਬੈੱਲ ਆਈਕਨ ਹੈ, ਜਿੱਦੀ ਸਬਸਕ੍ਰਾਈਬ ਕਰੋਗੇ ਨਾਲ ਹੀ ਉਹਦੇ ਬੈੱਲ ਆਈਕਨ ਨੂੰ ਆਲ 'ਤੇ ਜਾ ਕੇ ਕਲਿੱਕ ਕਰੋ, ਕਿਉਂਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਉੱਥੇ ਮਿਲੇਗੀ। ਅਤੇ ਉਸ ਤੋਂ ਇਲਾਵਾ ਯਾਰ ਤੁਹਾਨੂੰ ਕਿੱਦਾਂ, ਮਤਲਬ ਕਿਸੇ ਨੇ ਕਿਹਦੀ ਨਜ਼ਰਾਂ 'ਚ ਜਾਂ ਕਿਸੇ ਨੂੰ ਕੋਈ ਗੱਡੀ ਅੱਛੀ ਲੱਗਦੀ ਹੋਵੇ ਨਾ ਕਿ ਭਾਈ ਉਹ ਗੱਡੀ ਦਾ ਸ਼ੂਟ ਕਰੋ, ਅਤੇ ਉਹਦੇ ਲਈ ਸਾਨੂੰ ਤੁਸੀਂ ਜਾ ਕੇ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਆ, ਕਿਉਂਕਿ ਸਾਡੇ ਕੋਲ ਵੀ ਗੱਡੀ ਹੈਗੀ ਹੈ, ਉਹਨੂੰ ਵੀ ਸ਼ੂਟ ਕਰੋ ਅਤੇ ਆਪਾਂ ਜ਼ਰੂਰ ਕਰਾਂਗੇ। ਆਪਾਂ ਕਿਤੇ ਮੀਟਅਪ ਕਰਕੇ ਤੁਹਾਨੂੰ ਮਿਲਾਂਗੇ, ਤੁਹਾਡਾ ਜ਼ਰੂਰ। ਅਗਰ ਕਿਸੇ ਨੂੰ ਸਾਡਾ ਫੋਨ ਨੰਬਰ ਵੀ ਚਾਹੀਦਾ, ਆਪਾਂ ਉੱਥੇ ਤੁਹਾਨੂੰ ਨੰਬਰ ਵੀ ਦੇਵਾਂਗੇ। ਅਤੇ ਪਲੀਜ਼ ਸਾਨੂੰ ਕੰਟੈਕਟ ਕਰਿਓ ਕਿਸੇ ਦੀ ਨਜ਼ਰ 'ਚ, ਅਗਰ ਗੱਡੀ ਹੋਵੇ ਸੋਹਣੀ ਤੋਂ ਸੋਹਣੀ, ਜਿੱਦਾਂ ਭਰਾ ਨੇ ਸਾਨੂੰ ਕੀਤਾ ਕੰਟੈਕਟ, ਉੱਦਾਂ ਹੀ ਆਪਾਂ ਤੁਹਾਨੂੰ ਸਾਰਿਆਂ ਨੂੰ ਕਰਦੇ ਹਾਂ ਨਾ ਵੀਰੇ? ਬਿਲਕੁਲ। ਅਤੇ ਇੱਦਾਂ ਹੀ ਤੁਸੀਂ ਸਾਰਿਆਂ ਨੇ ਸਾਨੂੰ ਸਪੋਰਟ ਕਰਨੀ ਹੈ, ਮਿਲਣਾ ਹੈ, ਆਪਾਂ ਨੂੰ ਰੱਜ ਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਅਤੇ ਦੂਜਾ ਚੈਨਲ ਸਾਡਾ ਪੇਟੂ ਸਿੰਘ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਉਹਨੂੰ ਜਾ ਕੇ ਵੀ ਫਟਾਫਟ ਸਬਸਕ੍ਰਾਈਬ ਕਰੋ। ਅਤੇ ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਨਾ ਭੁੱਲਿਓ ਸਬਸਕ੍ਰਾਈਬ ਕਰਨਾ। ਮਿਲਦੇ ਆਪਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲੈ ਕੇ। ਥੈਂਕ ਯੂ ਫੋਰ ਵਾਚਿੰਗ।